हर साल ही तियां दा त्यौहार मनाने आ तां कि आने वाली पीढ़ी साडी साडे सभ्याचार तो जानू हो सके। तो साडा पंजाबी विरसा है, पंजाबी बोलियां, पंजाबी साडा गिद्धा है, पंजाबी विरसे नाल संबंध जो भी पुरातन चीजा है उन्हां नूं आपां याद करदे आ तां जो आने वाली जिहड़ी साडी पीढ़ी है ओह इह चीजां भुल्लण ना। मतलब दिन मिथ के मतलब सानू मनाना पैंदा। पुराने जमाने च की सी, पूरा महीना कुड़ियां कट्ठियां हुंदियां सी इक सांझी थां दे थल्ले, पिपल दे थल्ले पिंगां लगदियां सी, इक नैचुरल एनवायरमेंट हुंदा सी। पर हुण की है, सानू आर्टिफिशियल एनवायरमेंट दे विच त्यौहार मनाने पै रहे। क्यों? असीं इक तहिया कीता है अपने विरसे नूं जिंदा रखण दा, ते सानू पूरी उम्मीद है कि जे इस तरह दे त्यौहार इस तरह के प्रोग्राम होंगे रहे तो साढ़े बच्चे इन चीजों नहीं भुलणगे। कहते होंगे ना कि सौन वीर कट्ठिया करे भादो चंदरी विछोड़े पावे। सौन महीना एक अजिहा त्यौहार है जदों पुराने टाइम के सौन महीने कुड़ियां अपने पेके आके तियां मनाउंदियां सीगियां, पर हुण मैनूं लगदा कि वह समा जिहड़ा खत्म हो गया। हुण सौन के महीने ना तो कुड़ी के घर दे लैण आउंदे हन ते ना ही कुड़ी अपने पेके जाती है। सो
हाँ जी कुलविंदर मैम तुसी सानू माइया सुनाना मुंडे दे एक तो मैं गा दिता एक तुसी होर सुनो मुंडे दे जा पंजाबी जिस ना संबंध प्रश्न कोई हाँ जी टप्पा और माइया सेम हो साड़ी गली चो ना लंग मुंडिया साड़ी गली चो ना लंग मुंडिया गली सरकारी है सानू तक के ना खंग मुंडिया सानू तक के ना खंग मुंडिया अगे बना दिया असी गली विचो लंघना है असी गली विचो लंघना है गली सरकारी गहने का नाम दसो जिसनू पंजाबी विरसे दे विच सुहाग दी निशानी नहीं जी एक है इको ही है सुहाग दी निशानी तुसी कई आंसर दस सकते हाँ सॉरी हाँ जी मनजोत मैम सुंदर लग रहे हो साडे अड़ब मुटिया मैं स्कूल च नाम रखा होना अड़ब मुटिया हाँ जी तुसी सानू दसना माइया बोलो मनदीप कौर इन्होंने सानू माइया गा सुना है पिपड़ या पत्थर पत्थर से सुना दो माइया श्री गुरु ग्रंथ साहब विच किन्ने गुरु साहबाना जी की बाणी दर्ज है श्री गुरु हाँ जी ठीक है जी हाँ जी श्री गुरु ग्रंथ साहब विच छे गुरु साहबाना की बाणी दर्ज है औखा पुछा तो औखा ठीक है जी हाँ जी पांच पंजाबी जेडे हर गिरसे ना संबंध गहने का नाम दस छोटू जेड़ा ट्रेडिशन है साडा जवाब है जेडे हुण अलोप हो चुके है सिर्फ वो गिद्धे विच दिखाई देंगे सिर्फ स्टेज से दिखाई देंगे इधर वाले जो बोनस पॉइंट मिलने
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਕੌਰ ਤੇ ਇਹ ਮੇਰੇ ਸਾਰੇ ਸਾਥੀ ਹੈ। ਅਸੀਂ ਹਰ ਸਾਲ ਹੀ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਤਾਂ ਕਿ ਆਉਣ ਵਾਲੀ ਪੀੜ੍ਹੀ ਸਾਡੀ ਸਾਡੇ ਸੱਭਿਆਚਾਰ ਤੋਂ ਜਾਣੂ ਹੋ ਸਕੇ। ਇਹਦੇ ਨਾਲ ਮੈਂ ਇਕੱਲੀ ਨਹੀਂ, ਬਹੁਤ ਸਾਰੇ ਮੇਰੇ ਹੈਲਪ ਕਰਦੇ ਆ। ਇਹਨਾਂ ਦੀ ਸਾਰਿਆਂ ਦੀ ਹੈਲਪ ਨਾਲ ਹੀ ਮੈਂ ਹਰ ਸਾਲ ਬਹੁਤ ਵਧੀਆ ਅਸੀਂ ਸੈਲੀਬ੍ਰੇਟ ਕਰਦੇ ਹਾਂ। ਇਸ ਤੋਂ ਬਾਅਦ ਹੁਣ ਸਤਨਾਮ ਮੈਡਮ ਤੁਹਾਨੂੰ ਕੁਛ ਦੱਸਣਗੇ ਤੀਜ ਦੇ ਤਿਉਹਾਰ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿਛਲੇ 4 ਸਾਲਾਂ ਤੋਂ ਕੋਰ ਸੰਸਥਾ ਜਿਹੜੀ ਉਹ ਤੀਆਂ ਦਾ ਤਿਉਹਾਰ ਹਰ ਸਾਲ ਬੜੇ ਹੀ ਵਧੀਆ ਤਰੀਕੇ ਨਾਲ ਮਨਾ ਰਹੇ ਹੈ। ਕੁਲਵਿੰਦਰ ਮੈਮ ਜੋ ਇਸਦਾ ਪੂਰੀ ਔਰਗੇਨਾਈਜ਼ ਕਰਦੇ, ਸਾਡੀ ਇੱਕ ਪੂਰੀ ਟੀਮ ਇਸ ਨੂੰ ਹੁਮਾ ਕੇ ਅਸੀਂ ਸਿਰੇ ਚਾੜਦੇ ਹਾਂ। ਇਸ ਦੇ ਵਿੱਚ ਕੀ ਹੈ ਜੋ ਸਾਡਾ ਪੰਜਾਬੀ ਵਿਰਸਾ ਹੈ, ਪੰਜਾਬੀ ਬੋਲੀਆਂ, ਪੰਜਾਬੀ ਸਾਡਾ ਗਿੱਧਾ ਹੈ, ਪੰਜਾਬੀ ਵਿਰਸੇ ਨਾਲ ਸੰਬੰਧਿਤ ਜੋ ਵੀ ਪੁਰਾਤਨ ਚੀਜ਼ਾਂ ਹੈ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ ਤਾਂ ਜੋ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹ ਇਹ ਚੀਜ਼ਾਂ ਭੁੱਲਣ ਨਾ, ਅਤੇ ਸਾਡੀਆਂ ਜਿਹੜੀ ਪੰਜਾਬਣਾਂ ਹੈ ਉਹਨਾਂ ਨੂੰ ਮੌਕਾ ਮਿਲਦਾ, ਪਤਾ ਲੱਗਦਾ ਕਿ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਅਤੇ ਇਹ ਬੜੀ ਹੀ ਖੁਸ਼ੀ ਨਾਲ ਮਨਾਉਂਦੇ ਹਾਂ ਅਸੀਂ। ਅਤੇ ਹੁਣ ਇਸ ਦੇ ਬਾਰੇ ਅਮਨ ਮੈਮ ਤੁਹਾਨੂੰ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਿਛਲੇ 4 ਸਾਲਾਂ ਤੋਂ ਇਹ ਤਿਉਹਾਰ ਜਿਹੜਾ ਹੈ ਬੜੇ ਧੂਮ ਧਮਾ ਕੇ ਮਨਾਉਂਦੇ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਅਸੀਂ ਬੜੇ ਇਮਾਨਦਾਰੀ ਨਾਲ ਸਾਰੇ ਤਿਆਰੀ ਕਰਦੇ ਇਸ ਦੀ। ਕਈ ਦਿਨ ਤੋਂ ਆਪਣੇ ਘਰ ਦੇ ਕੰਮਾਂ ਕਾਰਾਂ ਤੋਂ ਨਿਕਲ ਕੇ ਬੱਚੇ ਛੱਡ ਕੇ ਅਤੇ ਬੜੇ ਮਤਲਬ ਮਿਹਨਤ ਨਾਲ ਸਾਰੇ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਸਾਰੇ ਜਣੇ। ਇਹ ਜਿਹੜੀ ਲੋੜ ਹੈ, ਇਹ ਲੋੜ ਹੋਣੀ ਨਹੀਂ ਚਾਹੀਦੀ ਸੀ ਜੇ ਸਾਡੇ ਜਿਹੜੇ ਬਜ਼ੁਰਗ ਹੈ ਉਹ ਇਸ ਚੀਜ਼ ਨੂੰ ਨਾ ਛੱਡਦੇ। ਸਾਡੇ ਬਜ਼ੁਰਗਾਂ ਨੇ ਮਾਡਰਨ ਪੀੜ੍ਹੀ ਦੇ ਅੱਗੇ ਗੋਡੇ ਟੇਕ ਕੇ ਇਸ ਚੀਜ਼ ਨੂੰ ਛੱਡ ਦਿੱਤਾ। ਇਸੇ ਕਰਕੇ ਹੁਣ ਜਿਹੜੀ ਆ ਨਵੀਂ ਪੀੜ੍ਹੀ ਹੈ ਉਹਨੂੰ ਇਸ ਤਰ੍ਹਾਂ ਇਹ ਪ੍ਰੋਗਰਾਮ ਜ਼ਬਰਦਸਤੀ ਸਮਝ ਲਓ ਚਾਹੇ ਮਤਲਬ ਦਿਨ ਮਿੱਥ ਕੇ ਮਤਲਬ ਸਾਨੂੰ ਮਨਾਉਣਾ ਪੈਂਦਾ। ਪੁਰਾਣੇ ਜ਼ਮਾਨੇ 'ਚ ਕੀ ਸੀ, ਪੂਰਾ ਮਹੀਨਾ ਕੁੜੀਆਂ ਇਕੱਠੀਆਂ ਹੁੰਦੀਆਂ ਸੀ ਇੱਕ ਸਾਂਝੀ ਥਾਂ ਦੇ ਥੱਲੇ, ਪਿੱਪਲ ਦੇ ਥੱਲੇ ਪੀਂਘਾਂ ਲੱਗਦੀਆਂ ਸੀ, ਇੱਕ ਨੈਚੁਰਲ ਇਨਵਾਇਰਮੈਂਟ ਹੁੰਦਾ ਸੀ। ਪਰ ਹੁਣ ਕੀ ਹੈ, ਸਾਨੂੰ ਆਰਟੀਫਿਸ਼ਲ ਇਨਵਾਇਰਮੈਂਟ ਦੇ ਵਿੱਚ ਤਿਉਹਾਰ ਮਨਾਉਣੇ ਪੈ ਰਹੇ। ਕਿਉਂ? ਕਿਉਂਕਿ ਜਿਹੜੇ ਸਾਡੇ ਸਮੇਂ ਦੀ ਲੋੜ ਹੈ, ਸਾਡੇ ਬੱਚੇ ਹੈ, ਸਾਡੇ ਬੱਚਿਆਂ ਨੂੰ ਅਸੀਂ ਜਦ ਵਰਡ ਬੋਲਦੇ ਬੱਚਿਆਂ ਨੂੰ ਸਮਝ ਨਹੀਂ ਆਉਂਦਾ ਤੁੱਕੇ ਕੀ ਹੈ। ਜਦੋਂ ਅੱਜ ਅਸੀਂ ਬੱਚਿਆਂ ਨੇ ਇੱਥੇ ਕੁਐਸਚਨਿੰਗ 'ਚ ਸੁਣਿਆ ਤਾਂ ਬੱਚਾ ਪੁੱਛਦਾ ਹੈ ਮੰਮੀ ਤੁੱਕੇ ਕੀ ਹੁੰਦੇ। ਇਸ ਤਰ੍ਹਾਂ ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਛਾਪ ਪੈ ਜਾਂਦੀ, ਜਿਹਦੇ ਨਾਲ ਬੱਚਿਆਂ ਨੂੰ ਜਿਹੜੀ ਸਾਡੀ ਪੁਰਾਣਾ ਵਿਰਸੇ ਆ ਉਹਦੇ ਨਾਲ ਰਿਲੇਟਡ ਜਿਹੜੀ ਚੀਜ਼ਾਂ ਹੈ ਜਾਂ ਸਾਡਾ ਜਿਹੜਾ ਪੁਰਾਤਨ ਵਿਰਸੇ ਗਹਿਣੇ ਹੈ, ਸਾਡਾ ਵਿਰਸਾ ਜਿਹੜਾ ਡਾਂਸ ਹੈ ਤਿਉਹਾਰ ਜਿਹੜੇ ਉਹ ਸਾਨੂੰ ਪਤਾ ਲੱਗਦੇ। ਸਾਡੇ ਬੱਚਿਆਂ ਨੂੰ ਇੱਕ ਕੁਐਸਚਨ ਹੈ ਜਿਹੜਾ ਮਤਲਬ ਫਿਊਚਰ ਦੇ ਲਈ ਜਿਹੜਾ ਬੱਚਾ ਪਹਿਲੇ ਹੀ ਸਾਡਾ ਜਿਹੜਾ ਉਹ ਸੋਲਵ ਕਰ ਲੈਂਦਾ। ਹਾਂਜੀ, ਮੈਂ ਮੈਡਮ ਦੀ ਗੱਲ ਵਿੱਚ ਹੋਰ ਵਾਧਾ ਕਰਨਾ ਹੀ ਚਾਹਾਂਗੀ ਕਿ ਅਸੀਂ ਇੱਕ ਤਹੀਆ ਕੀਤਾ ਹੈ ਆਪਣੇ ਵਿਰਸੇ ਨੂੰ ਜ਼ਿੰਦਾ ਰੱਖਣ ਦਾ, ਤੇ ਸਾਨੂੰ ਪੂਰੀ ਉਮੀਦ ਹੈ ਕਿ ਜੇ ਇਸ ਤਰ੍ਹਾਂ ਦੇ ਤਿਉਹਾਰ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹੇ ਤਾਂ ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਨਹੀਂ ਭੁੱਲਣਗੇ, ਕਿਉਂਕਿ ਪੰਜਾਬੀ ਹਮੇਸ਼ਾ ਜਿੱਤਦੇ ਆਏ ਨੇ ਤੇ ਆਪਣੇ ਇਸ ਕਦਮ 'ਚ ਵੀ ਅਸੀਂ ਹਮੇਸ਼ਾ ਜਿੱਤਾਂਗੇ। ਸਾਡੇ ਬੱਚੇ ਜਿਹਨਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਭੁੱਲਦੇ ਜਾ ਰਹੇ ਆ ਪਰ ਉਹ ਪਿਆਰ ਬਹੁਤ ਕਰਦੇ ਨੇ ਔਰ ਉਹਨਾਂ ਦੇ ਵਿੱਚ ਦਿਲ ਦੇ ਵਿੱਚ ਇੱਕ ਰੀਝ ਹੈ। ਅੱਜ ਉਸ ਰੀਝ ਨੂੰ ਪੂਰਾ ਕਰਨ ਲਈ ਤੁਸੀਂ ਦੇਖੋਗੇ ਕਿ ਅੱਜ ਬੱਚੇ ਬਹੁਤ ਹੈ ਇਸ ਪ੍ਰੋਗਰਾਮ ਦੇ ਵਿੱਚ, ਤਾਂ ਮੈਂ ਪੂਰੀ ਆਸ ਦੇ ਨਾਲ ਇਹ ਕਹਾਂਗੀ ਕਿ ਪੰਜਾਬੀ ਵਿਰਸਾ ਨਾ ਕਦੇ ਮਰਿਆ ਨਾ ਮਰੂਗਾ, ਹਮੇਸ਼ਾ ਜਿੰਦਾ ਰਹੂਗਾ। ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਤੇ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜੀਤ ਕੌਰ ਹੈ। ਜਿਵੇਂ ਕਿ ਕਹਿੰਦੇ ਹੁੰਦੇ ਨੇ ਨਾ ਕਿ ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਮਹੀਨਾ ਇੱਕ ਅਜਿਹਾ ਤਿਉਹਾਰ ਹੈ ਜਦੋਂ ਪੁਰਾਣੇ ਟਾਈਮ ਦੇ ਵਿੱਚ ਸਾਉਣ ਮਹੀਨੇ ਵਿੱਚ ਕੁੜੀਆਂ ਆਪਣੇ ਪੇਕੇ ਆ ਕੇ ਤੀਆਂ ਮਨਾਉਂਦੀਆਂ ਸੀਗੀਆਂ, ਪਰ ਹੁਣ ਮੈਨੂੰ ਲੱਗਦਾ ਕਿ ਉਹ ਸਮਾਂ ਜਿਹੜਾ ਉਹ ਖਤਮ ਹੋ ਗਿਆ। ਹੁਣ ਸਾਉਣ ਦੇ ਮਹੀਨੇ ਵਿੱਚ ਨਾ ਤਾਂ ਕੁੜੀ ਦੇ ਘਰ ਦੇ ਲੈਣ ਆਉਂਦੇ ਹਨ ਤੇ ਨਾ ਹੀ ਕੁੜੀ ਆਪਣੇ ਪੇਕੇ ਜਾਂਦੀ ਹੈ। ਸੋ ਅਸੀਂ ਰਲ ਮਿਲ ਕੇ ਇੱਥੇ ਹੀ ਤੀਆਂ ਦੇ ਇਸ ਤਿਉਹਾਰ ਨੂੰ ਅਸੀਂ ਸਾਰੇ ਜਾਣੇ ਸੈਲੀਬ੍ਰੇਟ ਕਰਦੇ ਹਾਂ ਤੇ ਇੰਜੋਏ ਕਰਦੇ ਹਾਂ। ਧੰਨਵਾਦ ਜੀ।